भाईचारे दे सीएम चरणजीत सिंह चन्नी नू चीफ मिनिस्टर की चेयर पर बिठा के एक बड़ा मौका दिता और सारे लोग बड़े आसवान सी, एवरीबडी वॉज वेरी हैप्पी और इस गल की बधाई भी दी कि देखो पंजाब की ये जरखेज धरती गुरुआं पीरां की धरती जिस धरती च हमेशा गुरु साहब का उपदेश जात पात तो उपर उठ के मानवता की गल इस धरती ने की हो गई, मगर क्योंकि सियासत सी उस सियासत नू मुख रखदिया फिर गल आ गई कांग्रेस पार्टी ने उहदे च वोटां दा फायदा लेना सी। मैं समझदा कि उस इशू नू वरत के किवें ऐसी भाईचारे का ही शोषण कराया गया, अज उहदा मैं उदाहरण थोड़े को लैके आया। एक तां भगवंत मान साहब ने कीती सी ना एक प्लेयर नाल, की नाम सी जी उहदा, जसिंदर सिंह जी दा कढ़िया कुछ नहीं। अज मैं थोनू दूजा उदाहरण देन लग्या कि जिन्नी करप्शन और मैं 100 करोड़ का जो चर्चा चल रही है कि 100 करोड़ का लैण देन होया बिटवीन चरणजीत चन्नी एम आम आदमी पार्टी कि जेड़ा सब तो करप्ट मुख्यमंत्री सी हनी मनी चन्नी जिहदा पहला मुख्यमंत्री होया जिहदे भांजे कोलों, मतलब एक तां हुंदा ना जी भांजे की हैसीयत की सी, उहदी पहचान की सी, उहदी इंट्रोडक्शन की सी कि वह चरणजीत सिंह चन्नी नाल रिलेटिड सी। 10 करोड़ की रिकवरी हुई हो सब के सामने, अज तक किसी सीएम के कोलों 10 करोड़ की रिकवरी नहीं सुनने को मिली है इन कैश, और सीएम साहब ने कदे उस रिश्तेदारी नू डिनाई नहीं कर सके क्योंकि वह एडा इंपॉर्टेंट एसेट सी चरणजीत चन्नी वास्ते कि उन्हें सीएम सिक्योरिटी दिती हुई सी जबकि वह सीएम सिक्योरिटी का हकदार नहीं सी। और वो क्यों मिली सी, क्योंकि वो चन्नी दा एक इंपॉर्टेंट टाउट कह लो जां मनी मेकिंग मशीन सी। इसे तरह आज कुछ होर टाउट सामने आए और मैं 100 करोड़ दी लैण देण दी गल क्यों कर रहा, आ जिहड़ा फुल दिते है ना फोटो च तां थोनू तां फुल ही विखाए, मैं तां भगवंत मान जी नूं कहूंगा हुण बैग भी विखा दिओ जिहड़े थोनू दिते आ क्योंकि इस कोई लुकी छिपी गल नहीं। आ जलंधर की बाई इलैक्शन हुई है, ये भी इल्जाम लगे आ कई कांग्रेस के वीर कि इन्होंने मदद की आप दी, भावें गठजोड़ इन्हों का फाइनल है, मैं बार बार वो गठजोड़ दी तस्वीर दिखाने की लोड़ नहीं। एक करप्शन की गल करते हैं कि असी करप्शन के खिलाफ हाँ, मगर करप्शन भी पिक एंड चूज होती है। हुण आज सिंगला दे इन्हां दे वजीर दे मसले च तुसीं वेख लिया, वो दूजा की सी जिहड़ा वजीर हटाता जिहड़ा माजरा सी जी फरारी उहदे मसले च की होया, शरेआम ऑडियो बनी मगर मापदंड दूजे, कई इन्हां दे एमएलए ते इल्जाम लग गए मगर दोहरे मापदंड। आज चन्नी साहब दे मसले च चन्नी साहब कदे गुस्सा ना कर दिओ, तुहाडे कोल तां इक्को रटी रटाई लाइन है, ये दलित भरावान बर्दाश्त नहीं करते, मैं लगता तुम आप नहीं दलित भरावान बर्दाश्त करते। आज जेड़े इल्जाम थोड़े ते ला रहे हैं मैं इन्हों की इंट्रोडक्शन दे दिया और इन्हों की आ फोटो भी विखा दिया कि थोनू समझ आ जाए कौन है। सब तो पहला दलित भाईचारे नाल संबंधित दलजीत सिंह एक्स फौजी, मतलब ये देश की सेवा करने वाले जेड़े चन्नी साहब थोड़े ते इल्जाम ला रहे हैं, फोटो विखाई ना इन्हां दी। दूजा गुरदयाल सिंह, सॉरी पहले ने गुरदयाल सिंह, आ इन्हां दी गुरदयाल सिंह दी मैं थोनू फौजी वीरां दी फोटो विखा दिया, आई आईडी कार्ड ना दा ग्रुप फोटो दे दियो ना मेरा वीर, हलो आ फौजी वीर खलोते दे चो दो आ खड़े है जी, गुरदयाल सिंह आ रहा, आ गुरदयाल सिंह की फोटो है, तो दूजा मेरा वीर नाल खड़ोता आ आया नहीं अजे धर्मिंदर, तीजा फौजी वीर इतने नाल बैठे जगदीश सिंह आपका दे दे जगदीश सिंह और दर्शन सिंह, आ दर्शन सिंह। मैं कहण दा भाव है मैं विद आई डी कार्ड 4 एक्स फौजी ते 5 बंदे इन टोटल सारे ही ऐसी भाईचारे नाल संबंधित
ਜਿਨ੍ਹਾਂ ਨੂੰ ਨੌਕਰੀ ਲੈਣ ਦੇ ਝਾਸੇ ਚ 45 ਲੱਖ ਰੁਪਈਆ ਨੌਕਰੀ ਵਾਸਤੇ ਇਹਨਾਂ ਤੋਂ ਪੈਸੇ ਲਏ ਗਏ। ਆ ਭਗਵੰਤ ਮਾਨ ਜੀ ਦੀ ਇੰਟਰਵਿਊ ਚ 2 ਕਰੋੜ ਦਾ ਜ਼ਿਕਰ ਕੀਤਾ ਨਾ, ਮੈਂ ਕਰੋੜਾਂ ਚ ਤਾਂ ਨਹੀਂ ਜਾਂਦਾ, ਮੈਂ ਹੌਲੀ ਹੌਲੀ ਸਾਰੀ ਗੱਲ ਤੇ ਲਿਆਉਂ। ਮੈਂ ਵਿਦ ਪ੍ਰੂਫ ਬੰਦੇ ਆਏ ਆ, ਇਹਨਾਂ ਨੇ ਪਰਚਾ ਦਰਜ ਕਰਾਇਆ, ਔਰ ਜਿੰਨੇ ਮੈਂ ਤੁਹਾਡੇ ਅੱਗੇ ਪ੍ਰੂਫ ਰੱਖਣ ਲੱਗਿਆ ਉਤੋਂ ਤੁਹਾਨੂੰ ਸਪਸ਼ਟ ਹੋ ਜੂ ਕਿ ਇਹਨਾਂ ਨੂੰ ਠੱਗੀ ਕਿਸ ਤਰ੍ਹਾਂ ਮਾਰੀ ਗਈ ਆ। ਜਿਹੜੇ ਸਾਡੇ ਨਾਲ ਫੌਜੀ ਸਾਹਿਬ ਬੈਠੇ ਆ ਗੁਰਦਿਆਲ ਸਿੰਘ ਜੀ, ਇਹ 2 ਵਾਰੀ ਤਾਂ ਚੰਨੀ ਨੂੰ ਪਰਸਨਲੀ ਮਿਲੇ, 1 ਅਪ੍ਰੈਲ ਮਹੀਨੇ 'ਚ 2021 'ਚ, ਔਰ ਦੂਜਾ ਨਵੰਬਰ ਮਹੀਨੇ 'ਚ 2021 'ਚ, ਔਰ ਦੋਵੇਂ ਵਾਰੀ ਉਹਨਾਂ ਨੂੰ ਖਰੜ ਮਿਲੇ। ਔਰ ਕਹਿੰਦੇ ਮੈਂ ਇਹ ਤਾਂ ਉਹਨਾਂ ਦੇ ਰਿਹਾਇਸ਼ 'ਤੇ ਮਿਲਿਆ, ਵੈਸੇ ਮੈਂ ਉਹਨਾਂ ਨੂੰ ਅਣਗਿਣਤ ਵਾਰੀ ਮਿਲ ਚੁੱਕਿਆ ਕਿ ਕੋਈ ਹਿਸਾਬ ਨਹੀਂ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਮਿਲਿਆ। ਇੱਕ ਮੇਰਾ ਫੌਜੀ ਵੀਰ ਸ਼ਾਇਦ 1 ਵਾਰੀ ਮਿਲਿਆ ਸੀ, ਤੁਸੀਂ ਜਗਦੀਸ਼ ਸਿੰਘ, ਇਹ ਸਾਰੀ ਆਪਦੀ ਕਹਾਣੀ ਆਪ ਵੀ ਆਰਾਮ ਨਾਲ ਦੱਸਣਗੇ। ਮਗਰ ਮੈਂ ਜਿਹੜੀ ਗੱਲ 'ਤੇ ਆ ਰਿਹਾ ਕਿ ਰੋਜ਼ ਡਰਾਮਾ ਕਰ ਦਿੰਦੇ, ਕਦੇ ਕਿੱਕੀ ਨੂੰ ਫੜ ਲਿਆ, ਕਦੇ ਚਿੱਕੀ ਨੂੰ ਫੜ ਲਿਆ, ਕਦੇ ਪਿੰਕੀ ਨੂੰ ਫੜ ਲਿਆ, ਕਦੇ ਉਹਦਾ ਰੌਲਾ, ਅਤੇ ਜਿਹੜਾ ਇਹਨਾਂ ਸਭ ਦਾ ਵਾਹ ਰਚੀ ਆ, ਜਿਹਦੇ ਇੱਕ ਕਰਪਸ਼ਨ ਦਾ ਡੈਨ ਬਣਿਆ, ਆ ਜਿਹਦੇ ਕੋਲੋਂ ਰੈੱਡ ਹੈਂਡਿਡ ਹਾਲੇ ਤਾਂ 1 ਜਗ੍ਹਾ ਤੋਂ 10 ਕਰੋੜਾਂ ਨਹੀਂ ਕੋਲੋਂ ਲੱਭਿਆ, ਅੱਜ ਤੱਕ ਚੰਨੀ ਸਾਹਿਬ 'ਤੇ ਐਕਸ਼ਨ ਕਿਉਂ ਨਹੀਂ? ਕਿ ਉਹ ਗੱਠਜੋੜ ਦੀ ਮਜਬੂਰੀ ਆ, ਕਿ ਉਹ ਇਸ ਗੱਲ ਦੀ ਮਜਬੂਰੀ ਆ ਕਿ ਉਹ ਉੱਤੋਂ ਫੁੱਲਾਂ ਦੇ ਗੁਲਦਸਤੇ ਦਾ ਹਾਰ ਦਿੰਦੇ ਆ ਅਤੇ ਮਗਰੋਂ ਜਿਹੜਾ ਬੈਗ ਦਿੰਦੇ ਆ ਉਹਦੀ ਇਹ ਖੇਡ ਆ? ਕਿਉਂਕਿ ਕਈ ਵਜ਼ੀਰ ਇਹੋ ਜਿਹੇ ਨੇ ਹਾਲੇ ਕਾਂਗਰਸ ਦੇ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਐਵੇਂ ਤਰਲੋ ਮੱਛੀ ਹੋ ਕੇ, ਮਗਰ ਹੌਲੀ ਹੌਲੀ ਮੈਂ ਲਊ, ਜਿਨ੍ਹਾਂ 'ਤੇ ਵੱਡੇ ਵੱਡੇ ਇਲਜ਼ਾਮ ਨੇ ਔਰ ਉਹਨਾਂ ਦੀਆਂ ਖਬਰਾਂ ਵੀ ਲੱਗੀਆਂ, ਮਗਰ ਉਹ ਸਭ ਠੁੱਸ ਹੋ ਗਿਆ, ਠੁੱਸ ਹੋ ਗਿਆ। ਇਕੱਲਾ ਆਸ਼ੂ ਤੱਕ ਸੀਮਿਤ ਹੋ ਗਿਆ, ਫਲਾਣੇ ਤੱਕ ਸੀਮਿਤ ਹੋ ਗਿਆ, ਦੂਜੇ ਤੱਕ ਸੀਮਿਤ ਹੋ ਗਿਆ। ਮਾਪਦੰਡ ਜਿਹੜੇ ਅਪਣਾਏ ਜਾ ਰਹੇ ਆ ਕਿ ਜਿਹੜਾ ਜੇਬ ਕਰਮ ਕਰ ਜਾਂਦਾ ਉਹਦੇ ਲਈ ਕੁਛ ਨਹੀਂ, ਬਾਕੀ ਲਈ ਸਭ ਕੁਛ। ਇਸ ਲਈ ਮੈਂ ਇਸ 'ਤੇ ਜਾ ਕੇ ਅੱਜ ਤੁਹਾਡੇ ਕੋਲ ਤਾਂ ਆਇਆ, ਇਹ ਭਰਾ ਇਹਨਾਂ ਦੇ ਜਿਹੜੇ ਨੇੜੇ ਦੇ ਬੰਦੇ ਸੀ, ਇਹਨਾਂ ਨੇ 1 FIR ਦਰਜ ਕਰਾਈ, ਔਰ ਮੈਂ ਇੱਕ ਇਹ ਵੀ ਦੱਸ ਦਿਆਂ ਤੁਹਾਨੂੰ, ਥੋੜ੍ਹਾ ਪ੍ਰੂਫ ਹੋਰ ਦੇ ਦਿਆਂ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ। ਇਹ ਨੇ ਗੁਰਦਿਆਲ ਸਿੰਘ, ਇਹੀ ਹੈ ਨਾ ਜੀ, ਸੋਰੀ ਦਲਜੀਤ ਸਿੰਘ, ਗੁਰਦਿਆਲ ਤਾਂ ਫੌਜੀ ਵੀਰ ਹੋ ਗਿਆ, ਦਲਜੀਤ ਅਤੇ ਆਹ ਰੋਬਿਨ, ਇਹ ਦਲਜੀਤ ਸਿੰਘ ਕੌਣ ਹੈ ਜਿਹਦੇ ਖਿਲਾਫ਼ ਇਹਨਾਂ ਨੇ FIR ਦਰਜ ਕਰਾਈ? ਔਰ FIR ਮੈਨੂੰ ਇਹ ਦੱਸ ਰਹੇ ਸੀ ਕਿ ਦਰਜ ਇੰਨੀ ਔਖੀ ਹੋਈ ਹੈ, ਔਰ ਜਦ FIR ਇਹ ਦਰਜ ਹੋਈ ਹੈ, ਮੈਂ ਤੁਹਾਨੂੰ FIR ਦੀ ਕਾਪੀ ਦੇ ਦਿੰਦਾ, 00070 ਅੰਮ੍ਰਿਤਸਰ ਦਿਹਾਤੀ ਕੰਬੋ ਥਾਣਾ 2023-5-5-2023 ਦੀ। ਕਹਿੰਦੇ ਅਸੀਂ ਆਪਦੇ ਬਿਆਨਾਂ 'ਚ ਜਦ ਚੰਨੀ ਦਾ ਨਾਂ ਲੈਂਦੇ ਹਾਂ ਤਾਂ ਪੁਲਿਸ ਸਾਡਾ ਕੇਸ ਹੀ ਨਹੀਂ ਦਰਜ ਕਰਦੀ, ਔਰ ਕਹਿੰਦੇ ਕੇਸ ਦਰਜ ਕਰਾਉਣ ਲਈ ਵੀ ਬੜੀ ਵਾਰੀ ਅਫਸਰਾਂ ਨੂੰ ਮਿਲੇ, ਸਭ ਕੁਛ ਹੋਇਆ, ਕੇਸ ਨਹੀਂ ਦਰਜ ਹੁੰਦਾ ਸੀ। ਅਖੀਰ 'ਚ ਕਿਸਾਨ ਜਥੇਬੰਦੀਆਂ, ਗ੍ਰਾਹਕ ਜਥੇਬੰਦੀ ਨੇ ਜਦ ਧਰਨਾ ਦਿੱਤਾ ਕਿ FIR ਜ਼ਰੂਰ ਦਰਜ ਹੋ ਗਈ, ਮਗਰ ਚੰਨੀ ਦਾ ਨਾਂ ਨਹੀਂ ਪਾਇਆ, ਔਰ ਅੱਗੇ ਕਾਰਵਾਈ ਕੋਈ ਨਹੀਂ ਹੁੰਦੀ। ਕਾਰਵਾਈ ਤਾਂ ਕੀ ਹੋਣੀ ਸੀ, ਉਲਟ ਵਾਲੇ ਪੁਲਿਸ ਵਾਲੇ ਇਹਦੇ ਕੋਲ ਆਏ ਅਤੇ ਉਹਨੂੰ ਕਹਿੰਦੇ ਕਿ ਇਹ ਤੂੰ ਬਹੁਤ ਵੱਡੀ ਗਲਤੀ ਕਰਤੀ ਆ, ਤੈਨੂੰ ਹੁਣ ਨੁਕਸਾਨ ਹੋ ਜਾਣਾ, ਇਹਦੀ ਮਾਤਾ ਕੋਲ ਜਾ ਕੇ ਇਹਨੂੰ ਉਲਟਾ ਥਰੈਟ ਕੀਤਾ ਕਿ ਹੁਣ ਤੇਰਾ ਨੁਕਸਾਨ ਹੋਊਗਾ। ਔਰ ਇਸ ਫੌਜੀ ਵੀਰ ਦੀ ਲੜਾਈ ਕੀ ਹੈ ਕਿ ਇਹਦੇ ਜਿੰਨੇ ਪੈਨਸ਼ਨ ਦੇ ਬੈਨੀਫਿਟ ਸੀ ਉਹ ਇਹ ਸਾਰਾ ਨੌਕਰੀ ਦੇ ਝਾਸੇ 'ਚ ਕਿ ਇਹਨੂੰ ਸਬ ਇੰਸਪੈਕਟਰ ਲਾਉਣਾ। ਮੈਂ ਹੁਣ ਉਹ ਚਿੱਠੀ ਵਿਖਾਉਂਦਾ ਜਿਹੜੀ ਚੰਨੀ ਸਾਹਿਬ ਨੇ ਕਹਿ ਦਿੱਤੀਆਂ, ਮੈਂ ਫੋਟੋ ਵਿਖਾ ਰਿਹਾ ਤਾਂ ਤੁਹਾਨੂੰ ਵਿਖਾ ਦਿੱਤੀ ਨਾ ਜੀ, ਆ ਦਲਜੀਤ ਅਤੇ ਰੋਬਿਨ ਦੀ ਆਹ ਨੇੜਤਾ ਕਿੰਨੀ ਆ, ਦੂਜੀ ਫੋਟੋ ਵੇਖ ਲਓ, ਆਹ ਮਤਲਬ ਇਹ ਰੋਬਿਨ ਦੀ ਦਲਜੀਤ ਆਪਣਾ ਚੰਨੀ ਨਾਲ ਨੇੜਤਾ ਵੇਖ ਲਓ ਕਿੰਨੀ ਹੈ, ਕਿ ਚੰਨੀ ਦੇ ਬੈਡਰੂਮ ਤੱਕ ਜਾਣ ਵਾਲਾ, ਚੰਨੀ ਸਾਹਿਬ ਨੂੰ ਸਵੇਰੇ ਉਠਾਉਣ ਵਾਲਾ, ਚੰਨੀ ਸਾਹਿਬ ਨੂੰ ਸੁੱਤੇ ਪਏ ਨੂੰ ਉਠਾ ਕੇ ਬੈੱਡ ਟੀ ਪਿਆਉਣ ਵਾਲਾ, ਇਹ ਦੱਸਦੇ ਕਿ ਇਸ ਤਰੀਕੇ ਦੀ ਨੇੜਤਾ ਸੀ ਕਿ ਜਦੋਂ ਮਰਜ਼ੀ
ਉਹਦੇ ਕਮਰੇ ਤੱਕ ਜਿੱਥੇ ਮਰਜ਼ੀ ਤੱਕ ਚਲੇ ਜਾਵੇ ਉਹਦੀ ਰੋਕ ਟੋਕ ਨਹੀਂ ਸੀ ਉਹਦੇ ਰਲ ਕੇ ਇਹਦੇ ਨਾਲ ਠੱਗੀ ਮਾਰੀ ਆ ਤੀਜਾ ਬੰਦਾ ਆ ਮੈਂ ਇੱਕ ਫੋਟੋ ਨਹੀਂ ਕਹੀ ਦਿਖਾ ਦਿੰਦਾ ਆ ਚੰਨੀ ਸਾਹਿਬ ਦੇ ਵਧੀਆ ਗੁੱਚੀ ਦੇ ਕੱਪੜੇ ਪਾਏ ਆ ਉਹਦੇ ਵੀ ਫੋਟੋ ਨਾਲ ਹੀ ਲਵਾਈ ਜਾਂਦਾ ਗੱਲ ਕਰਦੇ ਆ ਕਿ ਅਸੀਂ ਬੜੇ ਦਰਦੀ ਹਮਦਰਦੀ ਆ ਮਗਰ ਹਮਦਰਦੀ ਦਰਦੀ ਨੇ ਠੱਗੀ ਕਿਹਦੇ ਨਾਲ ਮਾਰੀ ਆਪਦੇ ਦਲਿਤ ਭਰਾਵਾਂ ਨਾਲ ਤੇ ਐਕਸ ਫੌਜੀ ਵੀਰਾਂ ਨਾਲ ਜਿਹੜੀ ਦੇਸ਼ ਦੀ ਸੇਵਾ ਕਰਦੇ ਆ ਜਿਨ੍ਹਾਂ ਨਾਲ ਠੱਗੀ ਮਾਰੀ ਆ ਸਭ ਦੇ ਆਈ ਕਾਰਡ ਵਿਦ ਪਰੂਫ ਤੁਹਾਨੂੰ ਮੈਂ ਜਮ੍ਹਾਂ ਕਰਾ ਰਿਹਾ ਇੱਕ ਤਾਂ ਵਿਚਾਰਾ ਅਖੀਰ ਚ ਉਹ ਕੀ ਨਾ ਜਿਹੜਾ ਧਰਮਿੰਦਰ ਜਿਹੜਾ ਵਾਪਸ ਚਲੇ ਗਿਆ ਨੌਕਰੀ ਧਰਮਿੰਦਰ ਸਿੰਘ ਉਹ ਵਾਪਸ 5 ਲੱਖ ਵੀ ਲੈ ਲਿਆ ਜਿੰਨੀ ਜਿੰਨੀ ਰਕਮ ਇਹਨਾਂ ਨੇ ਲਿਖਾਈ ਆ ਮੈਂ ਸਾਰਿਆਂ ਦੇ ਤੁਹਾਨੂੰ ਵਿਦ ਆਈ ਕਾਰਡ ਆ ਡਿਟੇਲ ਦੇ ਦਿਆਂਗੇ ਆ ਇਹਨਾਂ ਦੀ ਮੈਂ ਫੋਟੋ ਤੁਹਾਨੂੰ ਪਹਿਲਾਂ ਵਿਖਾ ਦਿੱਤੀ ਸੀ ਅਤੇ ਮਗਰ ਵਿਖਾ ਦੇਣੀ ਸੀ ਇਹ ਠੱਗੀ ਕਿੰਨੇ ਕਿੰਨੇ ਦੀ ਮਾਰੀ ਆ ਕਿੰਨੇ ਕਿੰਨੇ ਪੈਸੇ ਲੈ ਗਏ ਆ ਗੁਰਦਿਆਲ ਸਿੰਘ ਕੋਲੋਂ 17 ਲੱਖ ਔਰ ਇਸੇ ਤਰ੍ਹਾਂ ਆਹ ਦੂਜੇ ਵੀਰ ਕੋਲੋਂ ਆਪਦਾ ਨਾਂ ਦੱਸੀ ਚੱਲ ਮੇਰਾ ਵੀ ਜਗਦੀਸ਼ ਕੋਲੋਂ 6 ਲੱਖ ਰੁਪਈਆ ਜਗਦੀਸ਼ ਸਿੰਘ ਸਨ ਆਫ ਚਰਨਜੀਤ ਸਿੰਘ ਐਕਸ ਆਰਮੀ ਪਿੰਡ ਪਿੱਧੀ 6 ਲੱਖ ਰੁਪਈਆ ਦਰਸ਼ਨ ਸਿੰਘ ਸਨ ਆਫ ਜਗਰੂਪ ਸਿੰਘ ਐਕਸ ਆਰਮੀ ਬੈਠੇ ਆ ਬੈਠਿਆ ਮੇਰਾ ਵੀਰ ਮਾਨਸੇ ਤੋਂ 5 ਲੱਖ ਰੁਪਈਆ ਧਰਮਿੰਦਰ ਸਿੰਘ ਸਨ ਆਫ ਪ੍ਰੀਤਮ ਸਿੰਘ ਇਹ ਵਾਪਸ ਰੀਇੰਪਲਾਈਡ ਹੋ ਗਿਆ DSG 'ਚ ਮਗਰ ਇਹਦੇ ਤੋਂ 5 ਲੱਖ ਰੁਪਈਆ ਨਵਦੀਪ ਸਿੰਘ ਸਨ ਆਫ ਦਿਲਬਾਗ ਸਿੰਘ ਆ ਬੈਠਿਆ ਇਹ ਫੌਜੀ ਨਹੀਂ ਇਹਨੂੰ ਵੈਸੇ ਕਿਹਾ ਸੀਗਾ ਕਿ ਤੈਨੂੰ ਪੁਲਿਸ 'ਚ ਭਰਤੀ ਕਰਾ ਦਾਂਗੇ ਇਹ ਤੋਂ 5 ਲੱਖ ਰੁਪਈਆ ਇੱਕ ਇਹਦਾ ਬ੍ਰਦਰ ਹੈ ਬਚਿੱਤਰ ਸਨ ਆਫ ਗੁਰਚਰਨ ਉਹ ਤੋਂ 70 ਹਜ਼ਾਰ ਤਾਂ ਇੱਕ ਲਏ ਤੇ ਇਹ ਉਹ 3 ਲੱਖ ਰੁਪਈਆ ਏਟੀਐਮ ਰੱਖ ਲਿਆ ਉਹ ਕਿੰਨੇ ਦਾ ਉਹ ਚ 3 ਲੱਖ ਰੁਪਈਆ 3 ਲੱਖ ਸੀ ਏਟੀਐਮ ਹੀ ਰੱਖ ਲਿਆ ਔਰ ਕੱਲੀ ਇਹ ਨਹੀਂ ਗੱਲ ਦਫ਼ਤਰ ਦੀ ਦਿੱਤੀ ਆਫਿਸ ਆਫ ਦਾ ਡਾਇਰੈਕਟਰ ਜਨਰਲ ਆਫ ਪੁਲਿਸ ਉਹਨਾਂ ਨੇ ਇਹਨਾਂ ਨੂੰ ਚਿੱਠੀ ਦਿੱਤੀ ਮੁੜ ਕੇ ਆ ਗਏ ਜਿੱਦਣ ਅਖੀਰਲਾ 5 ਲੱਖ ਦਿੱਤਾ 5 ਲੱਖ ਕਿੱਥੇ ਦਿੱਤਾ ਇਹ ਦੱਸ ਦੇ ਜਦੋਂ ਅਸੀਂ ਗਏ ਹਾਂ ਤਾਂ ਦਲਜੀਤ ਸਿੰਘ ਨੇ ਸਾਨੂੰ ਲੈ ਗਿਆ ਮਿਲਿਆ ਸਾਨੂੰ ਅਤੇ ਮੈਂ ਤਾਂ ਇਹਨਾਂ ਦਲਜੀਤ ਸਿੰਘ ਨੂੰ ਪੜਿਆ ਮੈਨੂੰ ਇੱਕ ਨਿਕਾ ਜਿਹਾ ਬੈਗ ਹੀ ਕਿੱਟ ਸੀ ਉਹ 'ਚ 5 ਲੱਖ ਰੁਪਏ ਦੇ ਕੱਛੇ ਮਾਰੇ ਸਾਹਿਬ ਬੈਠੇ ਇਹਨਾਂ ਨੇ ਜਾ ਕੇ ਟੇਬਲ 'ਤੇ ਰੱਖਤਾ ਮੈਨੂੰ ਕਹਿੰਦੇ ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਤੇ ਮੈਨੂੰ ਕਹਿੰਦੇ ਬਾਹਰ ਖੜੋ ਇਹਨਾਂ ਨੇ ਆਣ ਕੇ ਮੁੜ ਕੇ ਲੈਟਰ ਦਿੱਤੇ ਵੀ ਸਾਡੀ ਗੱਲਬਾਤ ਹੋ ਗਈ ਆ DGP ਸਾਹਿਬ ਨੂੰ ਹੁਣੇ ਜਾ ਕੇ ਮਿਲੋ ਸਾਡੇ ਕੋਲ ਪਾਸ ਪਿਆ ਉਸੇ ਡੇਟ ਦਾ 10 ਤਰੀਕ ਦਾ ਹੀ ਅਸੀਂ ਪਾਸ ਲੈ ਕੇ DGP ਸਾਹਿਬ ਨੂੰ ਉੱਧਰ ਮਿਲੇ ਆਹ ਚਿੱਠੀ ਦਿੱਤੀ 10 ਨਵੰਬਰ ਦੀ ਜਿੱਦਣ ਅਖੀਰਲਾ 5 ਲੱਖ ਦਿੱਤਾ ਤੇ ਆਹ ਪਾਸ ਹੈ DGP ਦਫ਼ਤਰ ਦਾ ਸੇਮ ਡੇ ਇਹ ਉੱਥੇ DGP ਨੂੰ ਮਿਲਣ ਗਏ ਆ ਮਤਲਬ ਸਪੈਸ਼ਲ ਅਪਾਇੰਟਮੈਂਟ DGP ਨੇ ਇੰਨੀ ਛੇਤੀ ਕਿੱਥੇ ਮਿਲਣਾ ਸੀ ਇਹਨਾਂ ਨੂੰ ਮਤਲਬ DGP ਦੇ ਦਫ਼ਤਰ 'ਚ ਸਧਾਰਨ ਬੰਦਾ ਤਾਂ ਕੋਈ ਵੜ ਹੀ ਨਹੀਂ ਸਕਦਾ ਚਿੱਠੀ ਦਿੰਦੇ ਸਾਰ ਨਾਲ ਹੀ ਅਪਾਇੰਟਮੈਂਟ ਕਰਾਤੀ ਤੇ ਜਾਓ ਅਤੇ ਇਹ ਵੀ ਦੱਸਦੀ ਜੇ ਤੂੰ ਪਹਿਲੀ ਵਾਰੀ ਮਿਲਿਆ ਕਿ ਦੂਜੀ ਵਾਰੀ ਮਿਲਿਆ ਜਦੋਂ ਗੱਲ ਹੋਈ ਉਹ ਕਹਾਣੀ ਵੀ ਦੱਸ ਦੇ ਹੁਣ ਤੂੰ ਆਪ ਹੀ ਦੱਸ ਦੇ ਮੇਰਾ ਵੀ ਹਾਂਜੀ ਸਰ ਮੈਂ ਪਹਿਲਾਂ ਸਭ ਤੋਂ ਬੜਾ ਧੰਨਵਾਦ ਹੈ ਇਹ ਸਾਰੀ ਪ੍ਰੈਸ ਦਾ ਕਿ ਸਾਡੀ ਗਰੀਬਾਂ ਦੀ ਕੋਈ ਨਹੀਂ ਆਵਾਜ਼ ਸੁਣਦਾ ਅਸੀਂ ਕੋਈ ਪੰਜਾਬ ਦਾ ਇਹੋ ਜਿਹਾ ਕੋਈ ਲੀਡਰ ਨਹੀਂ ਛੱਡਿਆ ਜਿਹਦੇ ਕੋਲ ਨਹੀਂ ਗਏ ਅਤੇ ਸਾਨੂੰ ਤੜਕੇ ਮਾਰ ਕੇ ਭਜਾ ਦਿੰਦੇ ਰਹੇ ਆ ਸਾਡੀ ਇਹਨਾਂ ਬੜੇ ਹੀ ਧੰਨਵਾਦ ਹੈ ਬਿਕਰਮ ਸਾਹਿਬ ਦੇ ਇਹਨਾਂ ਨੇ ਸਾਡੀ ਫਰਿਆਦ ਸੁਣੀ ਗਰੀਬਾਂ ਦੀ ਅਤੇ ਸਾਨੂੰ ਤਾਂ ਕੋਈ ਪੁੱਛਦਾ ਨਹੀਂ ਅਸੀਂ ਆਪਣਾ ਦਲਿਤ ਭਰਾ ਸਮਝ ਕੇ ਉਹਨੂੰ ਮਿਲ ਚੱਲ ਕੇ ਉਹ ਚੰਨੀ ਸਾਹਿਬ ਇਹਨਾਂ ਕੋਲੋਂ ਟੈਕਨੀਕਲ ਦਾ ਮਹਿਕਮਾ ਸੀ ਮੰਤਰੀ ਦਾ ਤੁਹਾਨੂੰ ਉਸ ਟਾਈਮ 'ਤੇ ਅਤੇ ਸਾਨੂੰ ਇਹਨਾਂ ਦਲਜੀਤ ਸਿੰਘ ਨੇ ਮਿਲਾਇਆ ਸਾਨੂੰ ਸਭ ਤੋਂ ਪਹਿਲਾਂ ਇਹ ਭਰਾ ਮੇਰਾ ਫੌਜੀ ਮੇਰੇ ਨਾਲ ਗਿਆ ਉਸ ਵਕਤ ਨਾਲ ਰੋਹਨ ਸਿੰਘ ਗਿਆ ਦਲਜੀਤ ਸਿੰਘ ਗਿਆ ਜੀ ਉਸ ਵਕਤ ਇਹਨਾਂ ਨੇ ਕਿਹਾ ਜੀ ਇਹ ਮੇਰਾ ਭਾਂਜਾ ਇਹਨੂੰ ਸਬ ਇੰਸਪੈਕਟਰ ਭਰਤੀ ਕਰਾਉਣਾ ਉਹਨਾਂ ਪੁੱਛਿਆ ਜੀ ਕਿੰਨੀ ਕੁਆਲੀਫਿਕੇਸ਼ਨ ਕਾਕਾ ਤੇਰੀ ਮੈਂ ਜੀ ਮੇਰੀ ਮੈਂ ਗ੍ਰੈਜੂਏਸ਼ਨ ਕੀਤੀ ਹੈ ਉਹਨਾਂ ਨੇ ਕੋਈ ਗੱਲ ਨਹੀਂ ਦਲਜੀਤ ਤੇਰਾ ਭਾਂਜਾ ਮੇਰਾ ਭਾਂਜਾ ਕੋਈ ਨਹੀਂ ਕੰਮ ਹੋ ਜਾਏਗਾ ਤੁਹਾਡਾ ਉਹਨਾਂ ਕਹਾ ਜੀ ਇਹਨਾਂ ਨੂੰ ਮੁੰਡਿਆਂ ਨੂੰ ਸੇਵਾ ਪਾਣੀ ਦੱਸ ਦਿਓ ਉਹ ਕਹਿੰਦੇ ਕੋਈ ਗੱਲ ਨਹੀਂ ਮੈਂ ਦਲਜੀਤ ਨੂੰ ਸਭ ਕੁਝ ਦੱਸ ਦੂੰਗਾ ਇਹ ਤੁਹਾਡੇ ਨਾਲ ਕੰਟੈਕਟ ਕਰ ਲੂਗਾ ਇਹ ਕਿਹਨੇ ਕਹੀ ਗੱਲ ਇਹ ਚੰਨੀ ਸਾਹਿਬ ਨੇ ਕਹੀ ਗੱਲ ਔਰ ਅਗਲੀ ਜਦੋਂ ਲਾਸਟ ਨਵੰਬਰ ਚ ਮਿਲੇ ਜਦੋਂ ਇਹ ਚਿੱਠੀ ਦਿੱਤੀ ਹੈ ਹਾਂਜੀ
ਉਦੋਂ ਕੀ ਗੱਲ ਹੋਈ ਜੀ ਉਦੋਂ ਤੁਹਾਨੂੰ ਟਾਈਮ ਦਿੱਤਾ ਉਦੋਂ ਸਾਹਿਬ ਬਹਾਦਰ ਮੈਨੂੰ ਇੰਨਾ ਯਾਦ ਹੈ ਵੀ ਉਦੋਂ ਸਾਹਿਬ ਬਹਾਦਰ ਨੇ ਕਿਤੇ ਜਾਣਾ ਬਠਿੰਡੇ ਰੈਲੀ ਕੋਈ ਮੈਡਮ ਰੂਪੀ ਰੂਪੀ ਕੋਈ ਮੈਡਮ ਸੀ ਉਹਨੇ ਕਿਤੇ ਕਾਂਗਰਸ 'ਚ ਸ਼ਾਮਲ ਹੋਣਾ ਸੀ ਪਤਾ ਨਹੀਂ ਵੀ ਉਹ ਭਾਜਪਾ ਦੀ ਸੀ ਕਿ ਜਾਂ ਫਿਰ ਉਹ ਆਮ ਪਾਰਟੀ ਦੀ ਉਹ ਹਨ ਉਦੋਂ ਸਾਹਿਬ ਨੂੰ ਇੱਥੇ ਤਾਰੇ ਮੇਰੇ ਹਿਸਾਬ ਨਾਲ ਸੂਰਜ ਵੀ ਨਹੀਂ ਚੰਗੀ ਤਰ੍ਹਾਂ ਚੜਿਆ ਜਦੋਂ ਜਾ ਕੇ ਉਹਨਾਂ ਦੇ ਘਰ ਮਿਲਾਇਆ ਉੱਧਰ ਹੀ ਸਾਨੂੰ ਇਹ ਜਿਹੜੀ ਚਿੱਠੀ ਲੈਟਰ ਪੈਡ ਵਾਲੀ ਚਿੱਠੀ ਹੈ ਸਾਹਿਬ ਨੇ ਦਿੱਤੀ ਹੈ ਵੀ ਜਾ ਕੇ ਡੀ ਜੀ ਪੀ ਸਾਹਿਬ ਨਾਲ ਗੱਲ ਹੋਈ ਜਾ ਕੇ ਮਿਲੋ ਫਿਰ ਉਹ ਤਾਂ ਨਹੀਂ ਮਿਲਣੀ ਤਾਂ ਲੋਕੇਸ਼ਨਾਂ ਕਢਾ ਕੇ ਵੇਖ ਲਓ ਸਾਡੇ ਮੋਬਾਈਲ ਦੀਆਂ ਉੱਧਰ ਹੀ ਉੱਥੇ ਹੀ ਆ ਵੱਡੀ ਗੱਲ ਤਾਂ ਸਾਨੂੰ ਸਭ ਨੂੰ ਪਤਾ ਨਾ ਤੁਸੀਂ ਅਖਬਾਰ 'ਚ ਖਬਰਾਂ ਵੀ ਚਾਦਦੇ ਸੀ ਕਿ ਰਾਤ ਦੇ ਹਨੇਰੇ ਤੱਕ ਕੰਮ ਕਰੀ ਜਾਂਦਾ ਕੰਮ ਕਾਹਦਾ ਕਰਦਾ ਕੰਮ ਤਾਂ ਤੁਹਾਡੇ ਸਾਹਮਣੇ ਪੰਜਾਬ ਦਾ ਤੋਂ ਹਾਲ ਬਣਿਆ ਜੇਬ ਕਰਮ ਕਰੀ ਜਾਂਦਾ ਸੀ ਮਗਰ ਹੁਣ ਪਤਾ ਨਹੀਂ ਰਾਤ ਦੇ ਹਨੇਰੇ 'ਚ ਆਪ 'ਚ ਕਿਹਦੀ ਜੇਬ ਗਰਮ ਕਰ ਦਿੰਦਾ ਕਿ ਇਹਦੇ ਖਿਲਾਫ਼ ਤਾਂ ਐਕਸ਼ਨ ਹੀ ਕੋਈ ਨਹੀਂ ਕਮਾਲ ਦੀ ਗੱਲ ਹੈ ਮੁੱਖ ਮੰਤਰੀ ਆਪ ਪੀਸੀ ਕਰੇ 2 ਕਰੋੜ ਦਾ ਇਲਜ਼ਾਮ ਲਾਵੇ ਮਤਲਬ ਇਸ ਤੋਂ ਹਾਸੋ ਹੀ ਨਹੀਂ ਗੱਲ ਕੋਈ ਨਹੀਂ ਅਤੇ ਐਕਸ਼ਨ ਕੋਈ ਨਹੀਂ 10 ਕਰੋੜ ਆ ਨਹੀਂ ਮੰਨੀ ਤੋਂ ਫੜਿਆ ਜਾਵੇ ਐਕਸ਼ਨ ਕੋਈ ਨਹੀਂ ਰੌਲਾ ਪਾਉਂਦੇ ਆ ਮੁਖਤਿਆਰ ਅੰਸਾਰੀ ਦਾ ਕਿ ਮੈਂ ਚਿੱਠੀਆਂ ਕਰਤੀਆਂ ਐਕਸ਼ਨ ਕੋਈ ਨਹੀਂ ਮਤਲਬ ਇਟ ਇਜ਼ ਬਿਕਮ ਸੱਚ ਅ ਜੋਕ ਕਿ ਇਹ ਗੱਠਜੋੜ ਦੀ ਮਜਬੂਰੀ ਆ ਆਪ ਅਤੇ ਕਾਂਗਰਸ ਦੀ ਕਿ ਲੋਕ ਦਾ ਹਾਲ ਜਿਹੜਾ ਮਰਜ਼ੀ ਹੋ ਜਾਵੇ ਜਿਹਦੇ ਨਾਲ ਠੱਗੀ ਵੱਜੀ ਆ ਵੱਜ ਗਈ ਕੋਈ ਨਾ ਚਾਹੇ ਉਹ ਫੌਜੀ ਹੈ ਚਾਹੇ ਕੋਈ ਹੈ ਉਹਦਾ ਹਾਲ ਨਹੀਂ ਪੁੱਛਾਂਗੇ ਜਿਹੜਾ ਸਾਡੇ ਨਾਲ ਮਾੜਾ ਮੋਟਾ ਆਪ ਦੇ ਖਜ਼ਾਨੇ ਦਾ ਧਿਆਨ ਕਰ ਲਵੇ ਫਿਰ ਉਹਦੇ ਲਈ ਕੋਈ ਐਕਸ਼ਨ ਨਹੀਂ ਸੋ ਇਹ ਆ ਮੈਂ ਤੁਹਾਨੂੰ ਕੋਈ ਚਿੱਠੀਆਂ ਵੀ ਦੇ ਦਿੰਦਾ ਦਲਜੀਤ ਸਿੰਘ ਦੀਆਂ ਕਿ ਜਦੋਂ ਕੰਮ ਕੁੰਮ ਹੁੰਦਾ ਚਲੋ ਇਹ ਤਾਂ ਨੋਰਮਲ ਜੀ ਗੱਲ ਹੈ ਕੋਈ ਕਹਿ ਦੂਗਾ ਕਿ ਮੈਂ ਚਿੱਠੀ ਦਿੱਤੀ ਮੇਰੇ ਕੋਲ ਆਇਆ ਸੀ ਇਸ ਲਈ ਮੈਂ ਇੱਥੇ ਤਵੱਜੋ ਨਹੀਂ ਦਿੰਦਾ ਚਸ਼ਮਦੀਦ ਗਵਾਹ ਵੀ ਉਹ ਜਿਹੜੇ ਐਕਸ ਫੌਜੀ ਦੇਸ਼ ਦੀ ਸੇਵਾ ਕਰਨ ਵਾਲੇ ਜਿਨ੍ਹਾਂ ਨੇ FIR ਦਰਜ ਕਰਾਈ ਮਗਰ FIR ਦਰਜ ਹੋਣ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੋਈ ਜਿਨ੍ਹਾਂ ਦਾ ਇਹ ਨਾਂ ਲੈਂਦੇ ਆ ਉਹਦਾ ਨਾਂ ਨਾ ਦਰਜ ਕਰਨਾ ਇਹਨਾਂ ਦੇ ਪੈਸੇ ਨਾ ਮਿਲਣੇ ਇਹ ਤਾਂ ਹੈ ਔਰ ਮੈਂ 2 ਵੀਡੀਓ ਵਿਖਾ ਦਿਆਂ ਤੁਹਾਨੂੰ ਪੈਸੇ ਗਿਣਦਿਆਂ ਦੀ ਜਿਹੜਾ ਬੰਦਾ ਪੈਸੇ ਲੈ ਕੇ ਗਿਆ ਸੀ ਔਰ ਅੱਗੇ ਇੱਕ ਫੋਨ ਕਾਲ ਦੀ ਬਾਕੀ ਫਿਰ ਤੁਸੀਂ ਆਪੇ ਸਮਝ ਲਿਓ ਤਾਂ ਵੀਡੀਓ ਸੁਣਾ ਦਿਓ ਨਾ ਤੁਸੀਂ ਪਹਿਲਾਂ ਦਿਖਾ ਦਿਓ ਪੈਸੇ ਗਿਣਦਿਆਂ ਦੀ ਉਹ ਜਿਹੜਾ ਭਗਵੰਤ ਮਾਨ ਜੀ ਕਹਿੰਦੇ ਨਾ ਮਸ਼ੀਨਾਂ ਲੱਭੀਆਂ ਇਹਦੇ ਵੇਲੇ ਨਹੀਂ ਮਸ਼ੀਨ ਲੱਭਦੀ ਇਹਨਾਂ ਨੂੰ ਕੀ ਵਰਤੋਂ 'ਚ ਲੈ ਲਈਏ ਆਹ ਫੌਜੀ ਆਪ ਇਹਦੇ ਘਰ ਦੀ ਫੋਟੋ ਆ ਇਹਦੀ ਇਹਦੇ ਘਰ ਦੀ ਆ ਰੋਬਿਨ ਆ ਗਿਆ ਜੀ ਜੀ ਮੈਂ ਤੁਹਾਨੂੰ ਫੋਟੋ ਵਿਖਾਈ ਆ ਰੋਬਿਨ ਦੀ ਫੋਟੋ ਕੱਢੀ ਆ ਰੋਬਿਨ ਦੀ ਫੋਟੋ ਹੀ ਕੱਢਦੇ ਆ ਫੌਜੀ ਬੈਠਿਆ ਆ ਰੋਬਿਨ ਦੀ ਫੋਟੋ ਹੈ ਜੀ ਚੰਨੀ ਨਾਲ ਰੋਬਿਨ ਦੀ ਮੈਂ ਗੱਲ ਕਰ ਰਿਹਾ ਆ ਹੁਣ ਅੱਗੇ ਲੈ ਜਾਓ ਬਸ ਤੁਹਾਨੂੰ ਵੀਡੀਓ ਮੈਂ ਸਾਰੀ ਭੇਜ ਦੂੰ ਬੇਸਿਕ ਗੱਲ ਇਹ ਬੰਦਾ ਵਿਖਾਉਣਾ ਸੀ ਇਹਦੀ ਮਦਰ ਨਾਲ ਬੈਠੀ ਆ ਆਹ ਮਦਰ ਇਹਦੀ ਬੈਠੀ ਨਾਲ ਮਾਤਾ ਜੀ ਅੱਜ ਆ ਨਹੀਂ ਪਾਏ ਮੈਂ ਇਹ ਤਾਂ ਤੁਹਾਨੂੰ ਦੱਸਿਆ ਘਰ ਦੇ ਹਾਲਾਤ ਵੇਖੋ ਕੀ ਬਣਾ ਦੇ ਇਹਦੀ ਮਾਤਾ ਕਹਿੰਦੀ ਮੈਨੂੰ ਵੀ ਲੈ ਚੱਲੋ ਸ਼ੀ ਨਾਟ ਵੈਲ ਅਦਰਵਾਈਜ਼ ਅਗਲੀ ਵਾਰੀ ਉਹ ਵੀ ਦਰਸ਼ਨ ਤੁਹਾਨੂੰ ਆ ਕੇ ਗੱਲ ਕਰੀਏ ਆ ਪੈਸਿਆਂ ਵੱਲ ਲੈ ਜਾ ਹੁਣ ਪੈਸੇ ਕਿਹਨੂੰ ਆ ਬੰਦਾ ਆ ਗਿਆ ਜੀ ਪੈਸੇ ਲੈਣ ਆ ਆ ਆ ਆ ਗਿਆ ਬੰਦਾ ਇਹ ਬਾਹਰ ਭਜਾਤਾ ਇਹਦਾ ਕੀ ਜਵਾਈ ਹੈ ਜੀ ਦਲਜੀਤ ਸਿੰਘ ਦਾ ਕੀ ਨਾਮ ਸ਼ਿਵਮਰਾਣਾ ਆ ਜਿਹੜੇ ਪੈਸੇ ਗਿਣ ਰਿਹਾ ਨਾਲ ਰੋਬਿਨ ਬੈਠਿਆ ਉਹ ਕੈਨ ਯੂ ਸੀ ਪੈਸੇ ਗਿਣਦੇ ਨੂੰ ਦੋਵਾਂ ਦੇ ਵਿੱਚ ਇਹ ਤਾਂ ਕੁਦਰਤੀ ਮੈਂ ਕਿਹਾ ਇਹ ਵੀਡੀਓ ਸਹੀ ਨਹੀਂ ਬਣਾਈ ਕਹਿੰਦਾ ਜੀ ਮੈਨੂੰ ਤਾਂ ਆਪ ਨਹੀਂ ਪਤਾ ਸੀ ਮੇਰਾ ਭਰਾ ਸਿਆਣਪ ਕਰ ਗਿਆ ਉਹ ਪਿੱਛੋਂ ਵੀਡੀਓ ਬਣਾਈ ਜਾਂਦਾ ਕਹਿੰਦਾ ਜੇ ਮੈਨੂੰ ਪਤਾ ਹੁੰਦਾ ਮੈਂ ਤਾਂ ਪਾਸੇ ਪੈ ਜਾਣਾ ਇਹ ਤਾਂ ਕੁਦਰਤੀ ਬਣਾ ਲਈ ਇਹਨਾਂ ਨੇ ਮਤਲਬ ਕੋਈ ਮਤਲਬ ਸੋਚ ਸਮਝ ਕੇ ਨਹੀਂ ਦੈਟਸ ਵਾਈ ਇਹਦੇ 'ਚ ਕਈ ਚੀਜ਼ਾਂ ਰਿਕਾਰਡਿੰਗ ਆ ਨਹੀਂ ਰਹੀ ਤੁਹਾਨੂੰ ਮਾੜਾ ਮਾੜਾ ਦਿਖਦਾ ਬਟ ਧਿਆਨ ਨਾਲ ਵੇਖੋਗੇ ਗੱਲ ਕਲੀਅਰ ਹੁੰਦੀ ਹੁਣ ਫੋਨ ਕਾਲ ਦੀ ਕਨਵਰਸੇਸ਼ਨ ਹੈ ਵਿਦ ਵਨ ਪ੍ਰਗਟ ਸਿੰਘ ਜਿਹੜਾ ਇਹ ਜਿਹੜਾ ਪੈਸੇ ਲੈਣ ਆਇਆ ਉਹਦਾ ਸਾਡੂ ਉਹਦਾ ਸਾਡੂ ਤੇ ਦਲਜੀਤ ਜਿਹੜਾ 28 ਸਾਲਾਂ ਤੋਂ ਸੀ ਚੰਨੀ ਦਾ ਮੁੱਖ ਮੰਤਰੀ ਜਿਹੜਾ ਚੰਨੀ ਨਾਲ ਇਹਨਾਂ ਨੂੰ ਮਿਲਾਉਂਦਾ ਰਿਹਾ ਦਲਜੀਤ ਤੇ ਰੂਬਨ ਸਿੰਘ ਜਿਹਦੀ ਮੈਂ ਫੋਟੋ ਵਿਖਾਈ ਹੈ ਉਹਨਾਂ ਦਾ ਨਾਲ ਹੈਲੋ ਸਤਿ ਭਾਈ ਸਤਿ ਸ਼੍ਰੀ ਅਕਾਲ ਪ੍ਰਗਟ ਹਾਂਜੀ ਹਾਂਜੀ ਕੀ ਗੱਲ ਜੀ ਮੈਂ ਇਹ ਨਹੀਂ ਕਹਿੰਦਾ ਪੰਜ ਤਿੰਨ ਮਹੀਨੇ ਨਹੀਂ ਬੈਂਦੀ ਦਲਜੀਤ ਸਿੰਘ ਨੇ ਇਹ ਗੱਲ ਕਹੀ ਆ ਚੰਨੀ ਸਾਹਿਬ ਨੂੰ
ਬਲਕਿ ਜਿੰਨੀ ਪੇਮੈਂਟ ਚੰਨੀ ਸਾਹਿਬ ਨੂੰ ਜਮ੍ਹਾਂ ਕਰਾ ਦਿੱਤੀ ਚੰਨੀ ਸਾਹਿਬ ਨੂੰ ਪਤਾ ਮੇਰੇ ਗੋਡੇ ਦਰਦ ਕਰਦੇ ਮੈਂ ਤੇ ਜਾਣੀ ਰੋਵਣ ਹੀ ਜਾਂਦਾ ਰਿਹਾ ਚੰਨੀ ਸਾਹਿਬ ਦੇ ਨਾ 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 ਰੋਵਣ ਮੈਂ ਪੈ ਗਿਆ ਤੇ ਅਦਾ ਰੋਵਣ ਮੈਨੂੰ ਕਹਿੰਦਾ ਸੀ ਕਿ ਮੈਂ ਇੱਦਾਂ ਪੈਸੇ ਜਮ੍ਹਾਂ ਕਰਾਏ ਆ ਭਾਜੀ ਜਦੋਂ ਪੈਸੇ ਦੀ ਲੈਣ ਮਤਲਬ ਤੁਹਾਡੇ ਕੋਲ ਪੈਸਾ ਤਾਂ ਕਿਵੇਂ ਮੈਂ ਨੀ ਕਹਿੰਦਾ ਪੈਸਾ ਦਾ ਕੀ ਪਤਾ ਲੈਣ ਦੇਣ ਹੋ ਗਿਆ ਹੋਊਗਾ ਉਦੋਂ ਦਾ ਤਾਂ ਪਤਾ ਹੀ ਘੱਟਤਾ ਨਾ ਉਹਦਾ ਕਹਿੰਦਾ ਪੈਸੇ ਦਾ ਲੈਣ ਦੇਣ ਹੋ ਗਿਆ ਹੁਣ ਮਗਰ ਉਹਦੀ ਪਰਚਾ ਹੀ ਕਟਾ ਤਾ ਇਹ ਬਾਅਦ ਦੀ ਕਨਵਰਸੇਸ਼ਨ ਹੈ ਕਿਉਂਕਿ ਜਦੋਂ ਇਹਨਾਂ ਦੀ ਨਹੀਂ ਸੁਣਵਾਈ ਹੋ ਰਹੀ ਸੀ ਇਹਨਾਂ ਨੇ ਉਹਦੇ ਨਾਲ ਫੇਰ ਸੰਪਰਕ ਕੀਤਾ ਕਿ ਭਰਾਵਾ ਮਾਰ ਕੋਲ ਹੀ ਪੈਸੇ ਮੋੜ ਦੇ ਸਾਡੇ ਅੱਗੇ ਆ ਮਤਲਬ ਇਹ ਲੰਮੀ ਆ ਤੁਹਾਨੂੰ ਸਾਰੀ ਭੇਜ ਦਿੰਦੇ ਤੁਸੀਂ ਆਰਾਮ ਨਾਲ ਸੁਣਿਓ ਮਤਲਬ ਘਰੇ ਜਦ ਵੇਲੇ ਹੋ ਧੱਕੇ ਖਾਂਦੀਆਂ ਸੇਵੜ ਕਿਉਂ ਇਹਨੂੰ ਇਹਦੇ ਨਾਲ ਨਹੀਂ ਕਰਨੀਆਂ ਨਾ ਤੇ ਉਹ ਵੀ ਪਾਤਾ ਇਹ ਕਿਹਦੇ ਨਾਲ ਉੱਥੇ ਜਾਣਾ ਪੈਣਾ ਚੰਡੀਗੜ੍ਹ ਜਾਣਾ ਨਾ ਪੰਜ ਅੱਛਾ ਅੱਛਾ ਸੌ ਵਾਰ ਦਾ ਬਣਾ ਕੇ ਤੇ ਇਹਨੂੰ ਇਹਦੇ ਨਾਲ ਨਹੀਂ ਗੱਲ ਕਰਨੀ ਵੀ ਡੀਜੀਪੀ ਦੇ ਲੀਡਰ ਨਾਲ ਮਿਲਣਾ ਵਾ ਨਹੀਂ ਨਹੀਂ ਉਹ ਨਹੀਂ ਵੱਖਰੇ ਜਾਣਾ ਇਹ ਰੌਬੇ ਨੇ ਇਹਨੂੰ ਟਿਊਟਰ ਕਰ ਰਿਹਾ ਨਹੀਂ ਮੈਂ ਤਾਂ ਬਸ ਵਜਿੱਤਰ ਤੇ ਜੀਤ ਗਾੜੀ ਉਹ ਡੀਜੀਪੀ ਸਾਹਿਬ ਦਾ ਬਰਦਰ ਆ ਜਾਊਗਾ ਜਿਹਨੂੰ ਕਹਿੰਦਾ ਮੈਂ ਜਾ ਕੇ ਰੋਬਿਨ ਦੇ ਨਾਲ ਬੈਠਿਆ ਰੋਬਿਨ ਆ ਡੀਜੀਪੀ ਸੋਤੇ ਦਾ ਰੀਡਰ ਹੈ ਜਿਹਨੂੰ ਕਹਿੰਦਾ ਮੈਂ ਬਦਾਮ ਗਿਰੀਆਂ ਤੋਂ ਲੈ ਕੇ ਸ਼ਰਾਬ ਦੀ ਪੇਟੀ ਪਤਾ ਨੀ ਕੀ ਕੁਛ ਦਿਆ ਆ ਔਰ ਮੈਂ ਇਹਨੂੰ ਪੁੱਛਿਆ ਉਹ ਪੰਜ ਨੂੰ ਉਹ ਵੀ ਦੱਸ ਦੇਣਾ ਕੀ ਲੈ ਕੇ ਗਿਆ ਸੀ ਉਹ ਕਰਚੀ ਵਿਖਾ ਜਿੱਦਣ 10-11 ਨੂੰ ਚਿੱਠੀ ਮਿਲਣੀ ਆ ਇਹ ਫੌਜੀ ਏਡਾ ਕੰਮ ਦਾ ਨਿਕਲਿਆ ਇਹਨੇ ਸਾਰਾ ਹਿਸਾਬ ਰੱਖੀ ਆਉਂਦਾ ਸੀਗਾ ਆਹ ਉਹਦੀ ਪਰਚੀ ਆ ਕਹਿੰਦਾ ਇੱਕ ਪੇਟੀ ਰੱਖ ਲਈ ਜਿਹੜਾ ਲੈ ਕੇ ਗਿਆ ਸੀਗਾ ਤੇ ਇੱਕ ਪੇਟੀ ਚੰਨੀ ਦੇ ਘਰੇ ਛੱਡ ਕੇ ਆਏ ਆ 10-11-2021 ਦੀ ਹੁਣ ਤਾਂ ਚੰਨੀ ਝੁੱਕ ਨਿਕਲ ਸਕਦੀ ਹੈ ਜਾਂ ਪਤਾ ਨਹੀਂ ਉਹਨੇ ਪੇਟੀ ਗਾਂਹ ਦੇ ਦਿੱਤੀ ਮੋਹਣ ਵਾਲੇ ਮੁੱਖ ਮੰਤਰੀ ਨੂੰ ਕਿਉਂਕਿ ਗੱਲ ਜਿਹੜਾ ਪੇਟੀ ਦੀ ਸਾਂਝ ਤਾਂ ਬੜੀ ਖਤਰਨਾਕ ਸਾਂਝ ਹੁੰਦੀ ਹੈ ਇਹ ਪਤਾ ਨਹੀਂ ਹੁਣ ਕਿਹੜੀਆਂ ਕਿਹੜੀਆਂ ਪੇਟੀਆਂ ਦੇ ਦਿੱਤੀਆਂ ਤਾਂ ਉਹ ਦੱਸ ਸਕਦੇ ਦੋਵੇਂ ਜਿਹੜੀ ਕਾਰਵਾਈ ਨਹੀਂ ਹੁੰਦੀ ਆਹ ਅਗਲੀ ਗੱਲ ਹਾਲ ਵੇਖ ਲਓ ਇਸ ਬੰਦੇ ਦਾ ਕੀ ਕਰਤਾ ਅਖੀਰ ਚ ਆ ਮੈਂ ਆਹ ਹੈਗੀ ਜੀ 7-6-23 ਆਹ ਮੈਂ ਤੁਹਾਨੂੰ ਤਾਂ ਪ੍ਰੂਫ ਦੇ ਰਿਹਾ ਦਿਸ ਪਰਸਨ ਟਰਾਈਡ ਟੂ ਕਮਿਟ ਸੁਸਾਈਡ ਆਹ ਹੁਣ ਬਿਕੋਜ਼ ਇਹਦੀ ਸੁਣਵਾਈ ਕੋਈ ਨਹੀਂ ਹੋ ਰਹੀ ਸੀ ਔਰ ਜਦੋਂ ਸੁਸਾਈਡ ਕਮਿਟ ਕਰਨ ਦੀ ਡਿਪਰੈਸ਼ਨ ਦੀਆਂ ਮੈਡੀਸਨ ਲੈ ਰਿਹਾ ਮੈਂ ਤੁਹਾਨੂੰ ਪਰਚੀ ਲਿਆਇਆ ਕਿ ਇਹਦਾ ਮੈਡੀਕਲ ਰਿਕਾਰਡ ਹੈ ਇੱਕ ਬੰਦੇ ਦਾ ਪੂਰਾ ਇਹ ਹਾਲਾਤ ਬਣਾ ਤੇ ਤੁਸੀਂ ਐਕਸ ਫੌਜੀ ਦੇ ਸਤਿਕਾਰ ਤਾਂ ਤੁਸੀਂ ਕੀ ਕਰਨਾ ਹੈ ਅਗਲੇ ਦੀ ਬਾਹ ਕੀ ਫੜਦੀ ਹੈ ਔਰ ਇਹਨੂੰ ਬਚਾਉਣ ਵਾਲੇ ਮੈਂ ਉਹ ਬੰਦੇ ਵੀ ਸਾਹਮਣੇ ਪੇਸ਼ ਕਰ ਦੂੰ ਇੱਕ ਤਾਂ ਪਿੰਡ ਦੇ ਬਾਬਾ ਜੀ ਨੇ ਬਲਰਾਜ ਸਿੰਘ ਐਪੀ ਜਿਨ੍ਹਾਂ ਨੇ ਇਹਨਾਂ ਨੂੰ ਇਹ ਕਦਮ ਚੁੱਕਣ ਤੋਂ ਰੋਕ ਲਿਆ ਅਤੇ ਇੱਕ ਅਮਰੀਕ ਸਿੰਘ ਬਾਬਾ ਜੀ ਨੇ ਜਿਨ੍ਹਾਂ ਨੇ ਕਿਹਾ ਕਿ ਭਾਈ ਇਹ ਕੰਮ ਨਹੀਂ ਕਰਨਾ ਪੈਸੇ ਪੂਸੇ ਤਾਂ ਆ ਜਾਣਗੇ ਮਗਰ ਇਹ ਆਪਾਂ ਨੂੰ ਇਹ ਕੰਮ ਗਲਤ ਹੈ ਇਹ ਕੰਮ ਹੋਣ ਨਹੀਂ ਦੇਣਾ ਮੇਰਾ ਅਖੀਰ 'ਚ ਜਿਹੜੀ ਰਿਕੁਐਸਟ ਹੈ ਕਿ ਭਾਈ ਫੌਜੀਆਂ ਦਾ ਸਤਿਕਾਰ ਕਰੋ ਇਹਨਾਂ ਦੀ ਗੱਲ ਦੀ ਸੁਣਵਾਈ ਹੋਵੇ ਇਹਨਾਂ ਦੀ ਜਿਹੜੀ ਜਾਂਚ ਨੂੰ ਦੱਬਿਆ ਜਾ ਰਿਹਾ ਜਸਟ ਬਿਕੋਜ਼ ਤੁਹਾਡਾ ਆਪ ਦਾ ਅਤੇ ਕਾਂਗਰਸ ਦਾ ਗੱਠਜੋੜ ਹੋ ਗਿਆ ਜਾਂ ਕੀ ਲੈਣ ਦੇਣ ਹੋ ਗਿਆ ਇਹ ਸਭ ਨੂੰ ਪਤਾ ਹੈ ਕਿ ਜਿਹੜੀ ਜਲੰਧਰ ਦੀ ਬਾਈ ਇਲੈਕਸ਼ਨ ਸੀ ਉਹਦੇ 'ਚ ਚੌਧਰੀ ਜਗਜੀਤ ਦੇ ਪਰਿਵਾਰ ਦੀ ਕਈ ਕਾਂਗਰਸੀਆਂ ਨੇ ਵਿਰੋਧਤਾ ਕੀਤੀ ਔਰ ਉਹਦੇ 'ਚ ਚੰਨੀ ਦਾ ਨਾਂ ਵੀ ਪਹਿਲਿਆਂ 'ਚ ਆਉਂਦਾ ਸੀ ਕਿਉਂਕਿ ਉਹ ਆਪ ਦਾਅਵੇਦਾਰ ਸਨ ਉਹ ਸੀਟ ਦੇ ਔਰ ਇਹ ਚਰਚਾ ਵੀ ਚੱਲਦੀ ਸੀ ਇਕੱਲੀ ਵਿਰੋਧਤਾ ਨਹੀਂ ਪੈਸੇ ਵੀ ਦਿੱਤੇ ਨੇ ਆਪਦੀ ਜਾਨ ਬਚਾਉਣ ਨੂੰ ਉਹ ਸਾਰੀ ਚਿੱਠੀ ਅੱਜ ਮੈਂ ਇੱਕ ਲੈ ਕੇ ਆਇਆ ਹਾਲੇ ਮੈਂ ਅੱਜ ਵੀ ਉਸ ਗੱਲ 'ਤੇ ਸਟੈਂਡ ਹਾਂ ਮੈਂ ਤੁਹਾਨੂੰ ਇੱਕ ਕਿਹਾ ਸੀ ਮੈਂ ਚੰਨੀ ਦਾ ਇੱਕ ਹੋਰ ਲਈ ਫਿਰਦਾ ਜਗਾੜ ਤਗੜਾ ਇੱਕ ਨਹੀਂ ਦੋ ਤਿੰਨ ਲਈ ਫਿਰਦਾ ਮੈਂ ਹਾਲੇ ਵੇਖਣਾ ਚਾਹੁੰਦਾ ਕਿ ਇਹ ਜਿਹੜੀ ਫਾਈਟ ਅਗੇਂਸਟ ਕਰਪਸ਼ਨ ਹੈ ਮੂਵਮੈਂਟ ਅਗੇਂਸਟ ਕਰਪਸ਼ਨ ਹੈ ਇਹਨਾਂ ਦੇ ਅਸਲੀ ਦੰਦ ਕਿਹੜੇ ਨੇ ਵਿਖਾਉਣ ਦੇ ਹੋਰ ਅਤੇ ਚਬਾਉਣ ਦੇ ਹੋਰ ਕੀ ਇਹ ਸੀਰੀਅਸ ਵੀ ਨੇ ਕਿ ਨਹੀਂ ਜਦ ਇਹ ਕਲੀਨ ਚਿੱਟ ਦੇਣਗੇ ਚੰਨੀ ਨੂੰ ਫਿਰ ਮੈਂ ਆਪਦੀ ਵੀਡੀਓ ਕੱਢ ਕੇ ਤੁਹਾਨੂੰ ਦਿਖਾਊਂ ਕਿ ਜਿਹਨੂੰ ਕਲੀਨ ਚਿੱਟ ਦਿੱਤੀ ਉਹਦੇ ਕੰਮ ਵੇਖ ਲਓ ਕੀ ਨੇ ਔਰ ਇਹ ਇਹਨਾਂ ਨੂੰ ਤਾਂ ਹੁਣ ਠੀਕ ਹੈ ਚੰਨੀ ਸਾਹਿਬ ਦੀ ਮਜਬੂਰੀ ਹੋ ਜਾਣੀ ਆ ਕਿ ਇਹ ਜੀ ਝੂਠ ਬੋਲਦੇ ਆ ਜੀ ਇਹ ਚਿੱਠੀ ਫਲਾਣੇ ਦੀ ਹੈ ਢੀਂਗੜੇ ਦੀ ਹੈ ਮੈਂ ਤੁਹਾਨੂੰ ਵਿਦ ਪ੍ਰੂਫ ਜਿੰਨਾ ਇਹਨਾਂ ਨੇ ਮੈਨੂੰ ਦਿੱਤਾ ਤੁਹਾਡੇ ਕੋਲ ਦੇ ਰਿਹਾ ਔਰ ਇਹਨਾਂ ਨੂੰ ਤੁਹਾਡੇ ਅੱਗੇ ਪੇਸ਼ ਕਰ ਰਿਹਾ ਕਿ ਆਪਦੀ ਗੱਲ ਤੁਸੀਂ ਪੁੱਛ ਵੀ ਸਕਦੇ ਹੋ ਇਹ ਦੱਸ ਵੀ ਸਕਦੇ ਆ ਇਹਦੇ 'ਚ ਮੇਰਾ ਜਾਂ ਕੋਈ ਇਹਨੂੰ ਪੋਲੀਟੀਕਲ ਰੰਗ ਦੇ ਕੇ ਮੇਰਾ ਇੰਟਰਸਟ ਨਹੀਂ ਮੇਰਾ ਇੰਟਰਸਟ ਇਕੱਲਾ ਇਹ ਹੈ ਕਿ ਇਹਨਾਂ ਨਾਲ ਧੋਖਾ ਅਤੇ ਧੱਕਾ ਹੋਇਆ ਇਹਨਾਂ ਨੂੰ ਇਨਸਾਫ ਮਿਲੇ ਇਹਨਾਂ ਦੇ ਪੈਸੇ ਵਾਪਸ ਹੋਣ ਇਹਨਾਂ ਨੂੰ ਬਹੁਤ ਔਖੇ ਹੋ ਕੇ ਇਹ ਪਰਿਵਾਰਾਂ ਦੀ ਸਮੁੱਚੀ ਉਮਰ ਦੀ ਕਮਾਈ ਹੈ ਜਿਹੜੀ
ਚੰਨੀ ਤੇ ਉਹਦੀ ਜੁੰਡਲੀ ਖਾ ਗਈ। ਠੀਕ ਹੈ ਜੀ, ਐਨੀਥਿੰਗ ਐਲਸ ਜੀ ਤੁਸੀਂ ਇਹਨਾਂ ਨੂੰ ਨਹੀਂ? ਠੀਕ ਹੈ, ਮੈਂ ਤਦੇ ਕਹਿ ਰਿਹਾ, ਮੈਂ ਤੁਹਾਨੂੰ ਪਾਸ ਦਿੱਤੇ ਆ ਜੀ ਡੀ ਜੀ ਪੀ ਦੇ ਦਫ਼ਤਰ ਦੇ, ਉਹਨਾਂ ਦੀ ਚਿੱਠੀ ਦਿੱਤੀ ਆ, ਰੋਬਿਨ ਦੇ ਨਾਲ ਕਨਵਰਸੇਸ਼ਨ ਦਿੱਤੀ ਆ, ਪ੍ਰਗਟ ਰੋਬਿਨ ਦਾ ਰਿਲੇਟਿਵ ਹੈ ਪ੍ਰਗਟ, ਉਹਦੇ ਨਾਲ ਕਨਵਰਸੇਸ਼ਨ ਦਿੱਤੀ ਆ, ਪੈਸੇ ਗਿਣਦਿਆਂ ਦੀ ਵੀਡੀਓ ਵਿਖਾਈ ਹੈ। ਹੁਣ ਨੇੜਤਾ ਇਹ ਆਪ ਐਫ ਆਈ ਆਰ ਦਿੱਤੀ, ਕਾਪੀ ਦਿੱਤੀ ਹੈ, ਜਿਹ 'ਚ ਕਹਿ ਰਿਹਾ ਚੰਨੀ ਦਾ ਨਾਂ ਨਹੀਂ ਲਿਖ ਰਹੇ। ਭਾਈ ਮੇਰਾ ਨਹੀਂ ਲੈਣਾ ਦੇਣਾ ਜੀ, ਇੱਥੇ ਇੱਕ ਅਗਰੀਡ ਪਾਰਟੀ ਆ ਤੁਹਾਡੇ ਸਾਹਮਣੇ ਲਿਆ ਕੇ ਰੱਖਦੀ, ਹੁਣ ਕੀ ਇਹਦੇ 'ਚ ਸੱਚਾਈ ਸਾਹਮਣੇ ਲਿਆਉਣੀ, ਇਹਨਾਂ ਦੀ ਸੁਣਵਾਈ ਕਰਨੀ ਕਿਹਦਾ ਫਰਜ਼ ਹੈ? ਹੁਣ ਚੰਨੀ ਸਾਹਿਬ ਕਿੱਡੇ ਕੁ ਆਨੈਸਟ ਹੈ, ਇਹਦੇ 'ਚ ਤਾਂ ਕੋਈ ਦੋਰਾਮਾ ਨਹੀਂ ਨਾ। ਇਹ ਤਾਂ ਕਹਿ ਦਿੰਦੇ ਹਾਨੀ ਦੇ ਪੈਸੇ ਵੀ ਮੇਰੇ ਨਹੀਂ। ਹਾਨੀ ਕਿਹੜਾ ਇਹੋ ਜਿਹਾ ਫਿਲਮ ਸਟਾਰ ਸੀ ਜਿਹੜਾ ਉਹਨੂੰ ਲੋਕ ਪੈਸੇ ਦੇਈ ਜਾਂਦੇ ਸੀ, ਜਾਂ ਉਹ ਕਿਹੜਾ ਐਡਾ ਸ਼ਾਹਰੁਖ ਖਾਨ ਹੈ ਜਾਂ ਉਹ ਹੈਗਾ, ਉਹਦੀ ਪਛਾਣ ਤਾਂ ਚੰਨੀ ਹੈ, ਔਰ ਚੰਨੀ ਦੇ ਪੈਸਿਆਂ ਦੇ ਮਾਮਲੇ 'ਚ ਕਿੱਡੇ ਉਹਨਾਂ ਦੀ ਕੀ ਰੈਪੂਟੇਸ਼ਨ ਹੈ ਦੱਸਣ ਦੀ ਲੋੜ ਨਹੀਂ ਕਿ ਕੁਛ ਹੋਇਆ 6 ਮਹੀਨਿਆਂ 'ਚ। ਹਾਲੇ ਤਾਂ ਪੂਡਾ ਦੇ, ਗਮਾਡਾ ਦੇ, ਲਿਕਰ ਦੇ, ਮਾਈਨਿੰਗ ਦੇ, ਹਾਲੇ ਤਾਂ ਕਈ ਸਕੈਮ ਤੁਹਾਡੇ ਕੋਲ ਨਹੀਂ ਆਏ, ਤਾਂ ਇੱਕ ਟਿਪ ਆਫ ਦੀ ਆਈਸਬਰਗ ਆਇਆ। ਬਦਲੀਆਂ ਦੇ ਈਡੀ ਕੋਲ ਫਾਈਲ ਪਈ ਹੈ ਕਿ ਬਦਲੀਆਂ ਤੱਕ ਦੇ ਪੈਸੇ ਲੈ ਗਏ ਆ, ਮਗਰ ਉਹ ਫਾਈਲਾਂ ਦੱਬ ਕਿਉਂ ਦਿੱਤੀਆਂ? ਕੀ ਉਹ ਗੱਠਜੋੜ ਦੀ ਮਜਬੂਰੀ ਆ, ਕੀ ਉਹ ਜਲੰਧਰ ਦੀ ਬਾਈ ਇਲੈਕਸ਼ਨ ਦੀ ਮਜਬੂਰੀ ਆ, ਕੀ ਇਹ 10 ਦਿਨ ਕਿਉਂ ਨਹੀਂ ਇਹਨਾਂ ਗਰੀਬ ਬੰਦਿਆਂ ਦੀ ਸੁਣਵਾਈ ਹੋ ਰਹੀ? ਭਾਈ ਮੈਂ ਲਾਸਟ ਇੱਕ ਹੋਰ ਗੱਲ ਕਰਕੇ ਤੁਹਾਡੇ ਤੋਂ ਆਗਿਆ ਲੈਂਦਾ ਜੀ, ਮੇਰੀ ਮਜਬੂਰੀ ਹੈ, ਜਾਣਾ ਪੈਣਾ ਮੈਨੂੰ। ਉਹ ਕਹਿ ਰਹੇ ਨਾ ਜੀ ਚੰਨੀ ਦਾ ਤੁਸੀਂ ਇਹ ਦੱਸ ਦਿਓ, ਜਦੋਂ ਚੰਨੀ ਦਾ ਲਿਖਾਉਂਦੇ ਸੀ ਕੀ ਹੁੰਦਾ? ਲਿਖਦੇ ਨੀ, ਉਹੀ ਤਾਂ ਰੌਲਾ ਪਾ ਰਹੇ ਸਾਨੂੰ ਬੜਾ ਜ਼ੋਰ ਲਾਉਂਦੇ। ਪਹਿਲੀ ਗੱਲ ਤਾਂ ਸਾਡੇ ਬੰਦੇ ਨੇ ਅਜੇ ਤੱਕ ਰੇਹੜੀ ਗੋਲੀ ਨਹੀਂ ਕੀਤੀ, ਅਸੀਂ ਖੜ ਰਵਾਤੀ ਤਰਲੇ ਮਾਰ ਮਾਰ ਮਰ ਗਏ, ਜੁੱਤੀਆਂ ਘੱਲ ਗਈਆਂ ਸਾਡੀਆਂ ਐਸ ਐਚ ਓ ਸਾਹਿਬ ਜੀ ਦੇ, ਇਹਨਾਂ ਨੂੰ ਐਸ ਐਸ ਪੀ ਸਾਹਿਬ ਨੂੰ ਮਿਲਦੇ ਨੂੰ, ਇਹ ਖੜ ਰਵ ਮੂੰਹ ਨਹੀਂ ਕਰਦੇ। ਹੁਣ ਵੀ ਇਹਨਾਂ ਨੇ ਜ਼ਮਾਨਤਾਂ ਲਾਈਆਂ, ਜ਼ਮਾਨਤਾਂ ਵੀ ਕਿੱਥੇ, ਉਹ ਆਪੇ ਚੰਨੀ ਸਾਹਿਬ ਕਰੀ ਜਾਣਦੇ ਸਾਰਾ ਕੁਛ। ਬ੍ਰਦਰ ਇੱਕ ਇਹ ਮਿਲੇ ਆ ਚੰਨੀ ਸਾਹਿਬ ਨੂੰ, ਆਪ ਹੀ ਦੱਸ ਰਹੇ ਆ, ਉਹ ਮਹੀਨਾ ਦੱਸ ਰਹੇ ਆ, ਅਪ੍ਰੈਲ ਤੇ ਨਵੰਬਰ, ਉਹ ਸਾਰਾ ਕੁਛ ਆਪ ਹੀ ਦੱਸ ਰਹੇ ਆ। ਅਸੀਂ ਤਾਂ ਚੰਨੀ ਸਾਹਿਬ ਨੂੰ ਸਾਡਾ ਸਾਹਮਣੇ ਤੇ ਬਿਠਾਉਣੇ ਕਰੇ, ਉਹ ਕਹਿੰਦਾ ਸਾਹਮਣੇ ਹੀ ਬਿਠਾ ਦਿਓ, ਹੋਰ ਕੁਛ ਨਹੀਂ, ਮੱਥੇ ਲਵਾ ਦੋ ਅਸੀਂ ਪੈਸੇ ਵੀ ਛੱਡ ਦਾਂਗੇ, ਅਸੀਂ ਨਹੀਂ ਲੈਂਦੇ, ਅਸੀਂ ਮਿਹਨਤ ਕਰ ਲਾਂਗੇ ਫਿਰ ਅਸੀਂ ਦਿਹਾੜੀਆਂ ਲਾ ਲਾਂਗੇ। ਇੱਕ ਵਾਰੀ ਮੱਥੇ ਦੇ ਸਭ ਸ਼ਰਮ ਕਰੋ ਥੋੜ੍ਹੀ ਥੋੜ੍ਹੀ, ਅਸੀਂ ਤੁਹਾਡੇ ਭਰਾ ਹਾਂ, ਅਸੀਂ ਫੌਜ 'ਚ, ਮੈਂ ਆਪਣੇ ਬੱਚੇ ਦੇ ਮੂੰਹ ਰੋਟੀ ਕੱਢ ਕੇ ਨਾ ਇਹਨਾਂ ਦੇ ਮੂੰਹ 'ਚ ਟੱਕੀ ਆ, ਇਹਨਾਂ ਨੇ ਮੇਰਾ ਚਾਹ ਬਣਾ ਦਿੱਤਾ। ਤਕਰੀਬਨ ਸਾਡਾ ਜਿਹੜਾ ਆਉਣ ਵਾਲਾ ਡੀ ਐਸ ਪੀ ਅੰਦਰ ਵਾਰ ਕੇ ਪਤਾ ਕੀ ਕਹਿੰਦਾ, ਇਹਨਾਂ ਨੂੰ ਪਤਾ ਪੜ੍ਹਿਆ ਲਿਖਿਆ ਜਾਂ ਧਨ ਪੜ੍ਹਿਆ, ਕਹਿੰਦਾ ਤੂੰ ਤੂੰ ਸਾਨੂੰ ਆਪ ਨੂੰ ਇੱਕ ਮਿੰਟ ਬਾਅਦ ਆਉਂਦਾ, ਤੂੰ ਨੌਕਰੀ ਕਰਕੇ ਆ ਗਿਆ ਸਾਨੂੰ ਘਰ ਦਿੰਦੇ। ਹੁਣ ਦੱਸੋ ਵੀ ਡੀ ਐਸ ਪੀ ਦੀ ਸਾਡੀ ਕਿਹੜੀ ਮਜ਼ਬੂਰੀ ਹੋ ਗਈ, ਅਸੀਂ ਤਾਂ ਆਪਣਾ ਹੱਥ ਹੀ ਮੰਗਿਆ। ਇਹ ਅੱਜ ਵੀ ਨਹੀਂ ਚਾਹੁੰਦੇ, ਕਹਿੰਦੇ ਚੰਨੀ ਨੂੰ ਕੁਛ ਨਾ ਕਰੋ, ਨਹੀਂ ਕਰਨਾ ਜੇ ਭਗਵੰਤ ਮਾਨ ਨੇ ਮਦਦ ਕਰਨੀ ਹੈ। ਬਲੈਂਡਰ ਕਿਹੜੀ ਸੀ, ਬਲੈਕ ਡੌਗ, ਬਲੈਕ ਪਤਾ ਜਿਹੜੀ ਵੀ ਸੀ ਯਾਰ, ਬਲੈਕ ਕਿਹੜੀ, ਹਾਂ ਤੁਹਾਨੂੰ ਪਤਾ, ਉਹ ਬਲੈਕ ਡੌਗ ਦੀ ਲਿਹਾਜ਼ ਹੈ, ਪੈਸਿਆਂ ਦੀ ਲਿਹਾਜ਼ ਹੈ, ਕਾਹਦੀ ਭਾਈ ਰੱਖ ਲਾ ਸਾਡੇ ਪੈਸੇ ਮੋੜ ਦੇ। ਮੈਂ ਤਾਂ ਹੋਰ ਕਹਿੰਦਾ ਕਲੀਨ ਚਿੱਟ ਦੇ ਦਿਓ ਭਾਵੇਂ, ਇਹਦੇ ਪੈਸੇ ਮੋੜ ਦਿਓ ਫੌਜ, ਚਲੋ ਮੁੱਕੀ ਗੱਲ। ਇਹ ਵੀ ਨਵਾਂ ਪੈਮਾਨਾ ਫਾਈਟ ਅਗੇਂਸਟ ਕਰਪਸ਼ਨ ਦਾ ਪੈਦਾ ਹੋ ਜੂ ਪੰਜਾਬ 'ਚ। ਸਰ ਜਿੰਨਾ ਕੰਗੂਰ ਲਿਆਂਦਾ ਮੈਂ ਜੋ ਮੈਨੂੰ ਮਿਲਿਆ ਫੌਜ ਤੋਂ ਸਾਰੇ ਦਾ ਸਾਰਾ ਖਾ ਗਏ, ਇਹਨਾਂ ਨੇ ਕੀ ਮਟਰਾਂ ਦੀਆਂ ਬੋਰੀਆਂ, ਆਲੂਆਂ ਦੀਆਂ ਪੁੱਕਰ, ਕੀ ਕੋਈ ਬਦਾਮ, ਕਾਜੂ, ਮੇਰੇ ਸਾਰੀ ਪਰਚੀਆਂ ਨੇ ਸਭ ਲੈ ਜਿਓ ਬਿਸ਼ੱਕ। ਹਾਂਜੀ ਬਿਲਕੁਲ ਜੀ, ਜੇ ਅੱਜ ਤੁਹਾਨੂੰ ਮਿਲੇ ਆ, ਇਸ ਤੋਂ ਬਾਅਦ ਗਵਰਨਰ ਸਾਹਿਬ ਨੂੰ ਵੀ ਮਿਲਾਂਗੇ, ਔਰ ਮੈਂ ਇਹਨਾਂ ਨੂੰ ਅਸ਼ੋਰ ਕੀਤਾ ਜੇ ਕਿਸੇ ਤੋਂ ਕੋਈ ਸੁਣਵਾਈ ਨਹੀਂ ਫਿਰ ਲੀਗਲ ਰੀਕੋਰਸ ਵੀ ਲਿਆ ਜਾਊਗਾ ਕਿ ਇਹਨਾਂ ਦੇ ਬਿਆਨ ਜ਼ਰੂਰ ਦਰਜ ਹੋਣ। ਬਿਆਨ ਦਰਜ ਹੋਣਾ ਇਹ ਫੰਡਾਮੈਂਟਲ ਰਾਈਟ ਹੈ ਜਿਹੜਾ ਨਹੀਂ ਹੋ ਰਿਹਾ। ਔਰ ਮੈਂ ਅਖੀਰਲੀ ਗੱਲ ਇੱਕ ਤੁਹਾਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਜੀ, ਮੈਂ ਇਹ ਗੱਲ ਥੋੜ੍ਹੀ ਜਿਹੀ ਪਹਿਲਾਂ ਵੀ ਕੀਤੀ ਸੀ, ਮੈਂ ਅੱਜ ਰਿਪੀਟ, ਭਾਵੇਂ ਉਹ ਮੁੱਦਾ ਥੋੜ੍ਹਾ ਵੱਖਰਾ। ਦੈਟ ਇਜ਼ ਅਬਾਊਟ ਜੋ ਰੇਟਸ ਪੰਜਾਬ 'ਚ ਹੋ ਰਹੀਆਂ ਨੇ ਦੇਖੋ, ਔਰ ਉਸ ਰੇਟ 'ਚ ਆਪ ਦੀ ਚੁੱਪੀ, ਜਿਹੜਾ ਭਗਵੰਤ ਮਾਨ ਆਪਦੇ ਆਪ ਨੂੰ ਅੱਜ ਕੱਲ੍ਹ, ਕਿਉਂਕਿ ਦੇਖੋ ਗੁਰਸਿੱਖਾਂ ਦੀ ਵੀ ਪਰਿਭਾਸ਼ਾ ਨਵੀਂ ਬਣਾ ਦਿੱਤੀ ਆਪ ਭਗਵੰਤ ਮਾਨ ਨੇ, ਕਹਿੰਦਾ ਕਦੇ ਦਾੜੀ ਖੋਲ ਲੈਂਦੇ ਆ, ਕਦੇ ਬੰਦ ਕਰ ਲੈ ਬੰਨ ਲੈਂਦੇ ਆ। 100% ਗੁਰਸਿੱਖ ਤੁਹਾਨੂੰ ਦੋ ਰੂਪ 'ਚ ਮਿਲਣਗੇ, ਜਾਂ ਦਾੜੇ ਦੇ ਪ੍ਰਕਾਸ਼ ਨਾਲ, ਜਾਂ ਦਾੜੀ ਦਾ ਜਿਨ੍ਹਾਂ ਨੇ ਬੰਨੀ ਹੋਣੀ। ਮਗਰ ਇਹ ਪਹਿਲਾਂ ਵੇਖਿਆ ਹੋਣਾ
ਜਿਹੜਾ ਆਪ ਤਾਂ ਬੇਅਦਬੀ ਕਰਦਾ ਕੇਸਾਂ ਦੀ, ਜਿਹੜਾ ਹਰ ਤਰੀਕੇ ਨਾਲ ਗੁਰਸਿੱਖ ਦੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰਸਿੱਖ ਦੀ ਜੋ ਡੈਫੀਨੇਸ਼ਨ ਦਿੱਤੀ ਉਹ ਤੋਂ ਉਲਟ ਚੱਲਦਾ। ਉਹ ਬੰਦਾ ਵੈਸੇ ਤਾਂ ਹਰ ਮੁੱਦੇ 'ਤੇ ਟਿੱਪਣੀ ਦਿਉ, ਮਗਰ ਜਦ ਖਾਲਸਾ ਏਡ ਜਾਂ ਉਹਨਾਂ ਐਨ ਜੀ ਓਜ਼ 'ਤੇ ਜਿਹੜੀ ਸੰਸਥਾਵਾਂ ਭਲੇ ਦਾ ਕੰਮ ਕਰਦੀਆਂ ਨੇ ਉਹਨਾਂ 'ਤੇ ਰੇਡ ਹੋਵੇ, ਫਿਰ ਚੁੱਪ ਰਹੋ। ਵੈਸੇ ਹਰ ਸਿੱਖੀ ਦੇ ਮੁੱਦੇ 'ਤੇ ਟਿੱਪਣੀ ਦਿਉ। ਇਹ ਜਿਹੜੇ ਦੋਹਰੇ ਮਾਪਦੰਡ ਨੇ ਨਾ ਜੀ, ਮੈਂ ਉਹਦੇ ਬਾਰੇ ਚਿੰਤਿਤ ਵੀ ਹਾਂ ਔਰ ਮੈਂ ਪੁੱਛਣਾ ਚਾਹੁੰਦਾ ਤੁਹਾਡੀ ਕੀ ਸੈਟਿੰਗ ਹੋਈ ਹੈ ਭਾਈ, ਉਹ ਦੱਸ ਦਿਓ ਕਿਉਂ ਰੇਡ ਜਿੰਨੇ ਨੇ ਸਾਰੇ ਦੇ ਆਰ ਟਾਰਗੇਟਿਡ ਟੂ ਵਨ ਕਮਿਊਨਿਟੀ। ਇਹ ਇੰਪ੍ਰੈਸ਼ਨ ਜਾਣ ਲੱਗ ਗਿਆ ਵਿਚ ਇਜ਼ ਨੋਟ ਗੁੱਡ ਫੋਰ ਦ ਨੇਸ਼ਨ। ਜਿਹੜੀ ਕੌਮ ਸਭ ਤੋਂ ਵੱਧ ਕੁਰਬਾਨੀ ਦੇਵੇ, ਸਭ ਤੋਂ ਵੱਧ ਸ਼ਹਾਦਤ ਦੇਵੇ, ਇਹ ਪੇਟਰੀਓਟਿਕ ਕੌਮ ਹੋਵੇ, ਉਹਨੂੰ ਬੈਡ ਲਾਈਟ 'ਚ ਪੇਸ਼ ਕਰਨਾ, ਇਸ ਤਰੀਕੇ ਦਾ ਸੋਚ ਅਪਣਾਉਣੀ, ਮੈਂ ਉਹਦੇ ਬਾਰੇ ਚਿੰਤਿਤ ਵੀ ਹਾਂ। ਮੈਂ ਚਾਹੂੰਗਾ ਇਹਦਾ ਕੋਰਸ ਕਰੈਕਸ਼ਨ ਹੋਵੇ ਔਰ ਸਰਕਾਰ ਵੀ ਆਪਦਾ ਸਟੈਂਡ ਸਪਸ਼ਟ ਕਰੇ। ਦੇਵ ਮਾਨ ਦੇ ਮਸਲੇ 'ਚ ਵੀ ਐਸ ਸੀ ਭਾਈਚਾਰੇ ਪ੍ਰਤੀ ਕੀ ਸੋਚ ਰੱਖਦੇ ਆ, ਕਹਿੰਦੇ ਤਾਂ ਅਸੀਂ ਡਿਪਟੀ ਸੀ ਐਮ ਬਣਾਵਾਂਗੇ, ਇੱਕ ਨੇ ਮੰਗ ਰੱਖਦੀ ਉਹਦੀ ਤਾਂ ਮੈਂ ਕਹਿੰਦਾ ਧੌਣ ਲਾਉਣ ਤੱਕ ਜਾਣ ਲੱਗ ਪਏ ਆ। ਉਹੀ ਹਾਲ ਜੋ ਇਹਨਾਂ ਵੀਰਾਂ ਨਾਲ ਹੋਇਆ। ਇਹ ਇਸ ਲਈ ਦੋਹਰੇ ਮਾਪਦੰਡ ਦੀ ਤੁਹਾਡੇ ਕੋਲ ਸਾਹਮਣੇ ਤਸਵੀਰ। ਤੁਸੀਂ ਨਾ ਕੰਗ ਸਾਹਿਬ ਦੀ ਬਾਲੀ ਤਵੱਜੋ ਨਾ ਦਿਆ ਕਰੋ, ਉਹਨੇ ਲੜਨੀ ਹੈ ਐਮ ਪੀ, ਉਹਨੂੰ ਕੰਮ ਹੀ ਇਹ ਪਿੱਛੋਂ ਚਾਬੀ ਭਰ ਕੇ ਭੇਜ ਦਿੰਦੇ ਕਿ ਤੂੰ ਬੋਲੀ ਜਾਇਆ ਕਰ। ਮੈਂ ਗੱਲ ਕੀਤੀ ਆ, ਮੈਂ ਵਿਦ ਪਰੂਫ ਕੀਤੀ ਆ, ਬੰਦੇ ਤੁਹਾਡੇ ਸਾਹਮਣੇ ਬਿਠਾ ਤੇ ਆ। ਮਲਵਿੰਦਰ ਕੰਗ ਨੂੰ ਜੇ ਨਹੀਂ ਪਤਾ ਲੱਗਦਾ ਤੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਵੇਖ ਲਿਆ ਅਸਲੀ ਨੇ ਇਹ। ਮੈਨੂੰ ਪਤਾ ਤੇਰੀ ਮਜਬੂਰੀ ਆ ਚੰਨੀ ਦੀ ਗੱਲ ਕਰਨੀ, ਕਿਉਂਕਿ ਤੂੰ ਅਨੰਦਪੁਰ ਸਾਹਿਬ ਤੋਂ ਟਿਕਟ ਲੜਨੀ ਆ ਤੇ ਇਹ ਅਨੰਦਪੁਰ ਸਾਹਿਬ 'ਚ ਚਮਕੌਰ ਸਾਹਿਬ 'ਚ ਇਹਦਾ ਹਲਕਾ, ਤੂੰ ਇਹਦੀਆਂ ਲੈਣੀਆਂ ਵੋਟਾਂ। ਮੈਨੂੰ ਪਤਾ ਸਾਰੀ ਕਹਾਣੀ ਦਾ, ਮਗਰ ਉਹ ਤੇਰੀ ਪੋਲੀਟਿਕਸ ਆ ਮੇਰਾ ਵੀ, ਜੀ ਸੱਦ ਕੇ ਕਰ, ਮੈਨੂੰ ਕੋਈ ਪ੍ਰੋਬਲਮ ਨਹੀਂ। ਹਾਂ ਜੇ ਇਹ ਝੂਠ ਬੋਲਦੇ ਆ ਤੇ ਤੂੰ ਕਹਿ ਦੇ ਝੂਠੇ, ਅਸੀਂ ਚੰਨੀ ਦੀ ਮਦਦ ਕਰਨਾ ਚਾਹੁੰਦੇ। ਮੈਂ ਤਾਂ ਅੱਗੇ ਕਹਿ ਰਿਹਾ ਤੁਹਾਡਾ ਆਹ ਗੱਠਜੋੜ, ਹੁਣ ਤੁਸੀਂ ਦੱਸੋ 10 ਕਰੋੜ ਜਿਹਦੇ ਕੋਲੋਂ ਲੱਭ ਗਿਆ ਹੋਵੇ ਉਹਨੂੰ ਸੱਦੀ ਜਾਂਦੇ, ਉਹਨੂੰ ਫੜਦੇ ਨਹੀਂ, ਉਹਨੂੰ ਤਾਂ ਸੱਦੀ ਜਾਂਦੇ, ਉਹ ਜਿੰਨੀ ਵਾਰੀ ਸੱਦਦੇ ਕੁਛ ਨਾ ਕੁਛ ਦੇ ਆਉਂਦਾ। ਮੈਨੂੰ ਤਾਂ ਲੱਗਦਾ ਕੰਗ ਸਾਹਿਬ ਦਾ ਵੀ ਮੂੰਹ ਮਿੱਠਾ ਕਰਾਇਆ ਹੁੰਦਾ, ਜਿਹੜਾ ਕੰਗ ਸਾਹਿਬ ਅੱਜ ਉਹਦੇ ਲਈ ਬੋਲਣ ਲੱਗ ਗਏ। ਥੈਂਕ ਯੂ ये जो आपने कहा इनकी जो मदद करेंगे आप, गवर्नर से भी मिलेंगे और जो कानूनी प्रक्रिया इनका बयान दर्ज करवाएंगे, तो अगर सरकार से कुछ मदद नहीं मिलती है तो आप कांग्रेस पार्टी या चन्नी का घेराव भी करेंगे इस मुद्दे को लेकर? ਉਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ, ਹਾਲੇ ਤਾਂ ਹਾਲੇ ਜਿੰਨਾ ਕੁਛ ਕਰਨਾ ਤੁਹਾਨੂੰ ਅੱਜ ਦੱਸਤਾ। ਇਹ ਕਹਿੰਦੇ ਜੇ ਲੋੜ ਪੈਂਦੀ ਹੈ ਤੇ ਭਗਵੰਤ ਮਾਨ ਨੂੰ ਵੀ ਪੇਟੀ ਦੇ ਦਿਆਂਗੇ, ਕੰਗ ਨੂੰ ਕਹਿ ਦਿਓ ਕੰਮ ਕਰ ਦੇਣੇ ਨਾਲ। ਮੈਂ ਸਮਝਦਾ ਕਿ ਅੱਜ ਦੀ ਤਰੀਕ ਪੰਜਾਬ ਦੇ ਇਤਿਹਾਸ ਵਾਸਤੇ ਇਟ ਵਿਲ ਬੀ ਅ ਵੈਰੀ ਸੈਡ ਡੇ, ਕਿਉਂਕਿ ਬਾਰ ਬਾਰ ਇੱਕ ਕਾਂਗਰਸ ਪਾਰਟੀ ਨੇ ਇੱਕ ਬੰਦੇ ਦਾ ਜ਼ਿਕਰ ਕਰਦੇ ਸਨ ਕਿ ਪਹਿਲੀ ਵਾਰੀ ਹੋਇਆ ਕਿ ਐਸ ਸੀ ਭਾਈਚਾਰੇ ਦੇ ਸੀ ਐਮ ਚਰਨਜੀਤ ਸਿੰਘ ਚੰਨੀ ਨੂੰ